ਅਲੈਕੁਮ ਦੋਸਤੋ, ਕੀ ਹਾਲ ਹੈ ਜੀ? ਠੀਕ ਹੋ? ਮੈਂ ਤੁਹਾਡਾ ਮੇਜ਼ਬਾਨ ਮੁਹੰਮਦ ਨਾਸਿਰ, ਤੁਸਾਂ ਦੇ ਪਿਓ ਨਾਗਣੀ ਟੀਵੀ। ਅਤੇ ਅੱਜ ਅਸਾਂ ਇੱਕ ਨਵੀਂ ਵੀਡੀਓ ਨਾਲ ਹਾਂ, ਇੱਕ ਨਵੇਂ ਮੌਜੂ ਦੇ ਨਾਲ ਹਾਂ ਕਿ ਜਿਵੇਂ ਅੱਜ ਕੱਲ੍ਹ ਸਾਡੇ ਯਾਨੀ ਕਿ ਮੁਲਕ ਦੇ ਹਾਲਾਤ ਜਾਂ ਦੁਨੀਆ ਦੇ ਹਾਲਾਤ ਹਨ, ਬਈ ਕਰੋਨਾ ਵਾਇਰਸ ਜ਼ਿਆਦਾ ਬਾਤਚੀਤ ਥੀਂਦੀ ਪਈ, ਕਰੋਨਾ ਵਾਇਰਸ ਵਬਾ ਜਿਹੜੀ ਹੈ ਉਸ ਬਾਤਚੀਤ, ਯਾਨੀ ਕਿ ਹਰ ਬੰਦਾ ਆਪਣੀ ਆਪਣੀ ਰਾਏ ਦਿੰਦਾ ਪਏ। ਅਤੇ ਅਸਾਂ ਵੀ ਚਾਹੁੰਦੇ ਹਾਂ ਕਿ ਅਸਾਂ ਹੀ ਕੋਈ ਇਸ 'ਚ ਆਪਣਾ ਜਿਹੜਾ ਹੈ ਨਾ ਕੰਟਰੀਬਿਊਸ਼ਨ ਨੇ ਨਾ ਉਹ ਐਡ ਕਰਾਂ, ਤਾਂ ਸਾਰੇ ਤਰਫੂ ਜਿਹੜਾ ਕੋਈ ਪੈਗਾਮ ਮੰਨੇ ਲੋਕਾਂ ਤਾਈਂ ਉਹ ਮੰਨੇ। ਅਤੇ ਅਸਾਂ ਇਹ ਮਜ਼ੂ ਕੀਤਾ ਵੀ ਅਸਾਂ ਇੱਕ ਆਮ ਸ਼ਹਿਰੀ ਕੋਲ ਵਾਂਝ ਕੇ ਨਾ ਅਤੇ ਕਰੋਨਾ ਦੇ ਬਾਰੇ ਪੁੱਛਦੇ ਹਾਂ ਵੀ ਕਰੋਨਾ ਕੀ ਵਾਇਰਸ ਕਿਵੇਂ ਹੈ, ਅਗਰ ਹੈ ਜਾਂ ਨਹੀਂ, ਇਹਦੇ ਕੀ ਵਜੂਦ ਹੈ, ਕੀ ਇਤਿਹਾਦੀ ਤਦਬੀਰ ਹਨ। ਉਸੇ ਲਿਹਾਜ਼ ਨਾਲ ਅਸਾਂ ਇੱਕ ਵੀਡੀਓ ਬਣਾਈਏ ਅਤੇ ਤੁਹਾਨੂੰ ਮਿਲਵਾਉਂਦੇ ਹਾਂ ਇੱਕ ਆਮ ਸ਼ਹਿਰੀ ਨਾਲ। ਅਤੇ ਉਹਦੀ ਅਸਾਂ ਜੀ ਕੁਝ ਬੰਦੇ ਹਨ ਮਿਲਿਆ ਉਹਨਾਂ ਨਾਲ, ਠੀਕ ਹੈ ਨਾ, ਉਹਨਾਂ ਦੇ ਬਾਰੇ ਪੁੱਛਦੇ ਹਾਂ ਵੀ ਕਰੋਨਾ ਵਾਇਰਸ ਕੀ ਬਲਾਏ ਜਾਂ ਕਿੱਥੋਂ ਵਜੂਦ ਆਇਆ ਜਾਂ ਇਹਨਾਂ ਦੀ ਕੀ ਇਤਿਹਾਦੀ ਤਦਬੀਰ ਹੈ। ਜੀ ਅਸਲਾਮ ਵਾਲੇਕੁਮ ਬਾਈ। ਵਾਲੇਕੁਮ ਸਲਾਮ, ਕੀ ਹਾਲ ਚਾਲ ਹੈ? ਅਲਹਮਦੁਲਿਲਾ ਜੀ, ਕੀ ਨਾਮ ਹੈ ਬਾਈ ਦਾ? ਮੁਹੰਮਦ ਜ਼ਾਹਲਾ ਨਾਮ ਹੈ। ਅਤੇ ਮਾਸ਼ਾਅੱਲਾ ਬਾਈ ਪਿਆਰ ਹੈ ਮਾਸ਼ਾਅੱਲਾ। ਇਹਨੇ ਬੰਦੇ ਕੋਲ ਪੁੱਛਦੇ ਹਾਂ ਬਈ ਕੀ ਹਾਲਾਤ ਹੈ, ਕੀ ਬਾਈ ਕਰੋਨਾ ਵਾਇਰਸ ਦੇ ਬਾਰੇ ਤੁਸੀਂ ਬਾਤਚੀਤ ਸੁਣ ਰਹੇ ਸੀ, ਖਬਰਾਂ ਜੀ ਸੁਣ ਰਹੇ ਸੀ, ਜਾਂ ਹਕੂਮਤ ਦੀ ਤਰਫੋਂ ਕੋਈ ਜਿਹੜੇ ਸਦਬਾਬ ਹੈ ਨੋ, ਯਾਨੀ ਕਿ ਤੁਹਾਨੂੰ ਦੀ ਪਹੁੰਚੇ ਸਨ, ਤੁਸੀਂ ਕੀ ਆਖਣਾ ਚਾਹੁੰਦੇ ਹੋ, ਕੀ ਇਜ਼ਹਾਰ ਰਾਏ ਦੇਵਣਾ ਚਾਹੁੰਦੇ ਹੋ? ਸਭ ਤੋਂ ਪਹਿਲੀ ਚੀਜ਼ ਇਹ ਬਾਈ ਕਿ ਜਿਹੜੀ ਵਬਾ ਹੈ ਇਹ ਬਿਲਕੁਲ ਹੈ, ਇਸ 'ਚ ਕੋਈ ਸ਼ੱਕ ਨਹੀਂ। ਇਹ ਸਿਰਫ ਪਾਕਿਸਤਾਨ 'ਚ ਨਹੀਂ ਬਲਕਿ ਇਹ ਪੂਰੀ ਦੁਨੀਆ ਦੇ ਅੰਦਰ ਹੈ। ਤੁਸਾਂ ਆਪ ਨੂੰ ਪਤਾ ਹੈ ਕਿ ਇਹ ਚਾਈਨਾ ਤੋਂ ਸ਼ੁਰੂ ਹੋਈ ਹੈ, ਈਰਾਨ, ਇਟਲੀ ਹੋ ਗਿਆ, ਤਕਰੀਬਨ ਮੇਰੇ ਖਿਆਲ 156 ਮੁਲਕ ਦੱਸਦੇ ਪਏ ਜਿੱਥੇ ਕਰੋਨਾ ਇਹ ਵਬਾ ਫੈਲ ਚੁੱਕੀ ਹੈ। ਔਰ ਇਹ ਜਿਹੜੀ ਵਬਾ ਹੈ ਇਹ ਪਹਿਲੇ ਜ਼ਮਾਨਾ ਦੇ ਅੰਦਰ ਇੱਕ ਵਬਾ ਹੁੰਦੀਆਂ, ਮਤਲਬ ਇਹ ਨਬੀ ਅਲੈਹਿਸਲਾਤੁ ਵਸਲਾਮ ਦੇ ਦੌਰੇ 'ਚ ਇੱਕ ਛੂਤ ਦੀ ਬਿਮਾਰੀ ਆਈ ਆਈ, ਕੋਹੜ ਦੀ ਬਿਮਾਰੀ ਆਈ ਆਈ, ਵਬਾ ਮਤਲਬ ਇਹ ਇਸ ਤਰ੍ਹਾਂ ਦੀ ਵਬਾ ਜਿਹੀ ਆਈ ਆਈ ਉਸ ਜ਼ਮਾਨੇ ਤੋਂ ਹਨ। ਇਤਿਹਾਤੀ ਤਦਬੀਰ ਅਗਰ ਗੌਰਮੈਂਟ ਅਗਰ ਤੁਹਾਨੂੰ ਆਦੀ ਹੈ ਨਾ ਜੀ, ਅਤੇ ਇਹ ਲਾਜ਼ਮੀ ਸਾਨੂੰ ਯੂਜ਼ ਕਰਨੀਆਂ ਚਾਹੀਦੀਆਂ ਹਨ। ਉਹ ਮਤਲਬ ਆ ਸਾਨੂੰ ਇਜਤਮਾ 'ਚ ਨਹੀਂ ਵਜਣਾ ਚਾਹੀਦਾ, ਕੈਂ ਹੋਰ ਮਹਿਫਲਾਂ 'ਚ ਨਹੀਂ ਵਜਣਾ ਚਾਹੀਦਾ, ਕੈਂ ਖੇਲ 'ਚ ਨਹੀਂ ਵਜਣਾ ਚਾਹੀਦਾ, ਮਤਲਬ ਜਿੱਥੇ ਇਕੱਠ ਹੋਵੇ ਜਾਂ ਕੈਂ ਮੰਡੀ 'ਚ ਨਹੀਂ ਵਜਣਾ ਚਾਹੀਦਾ। ਗੌਰਮੈਂਟ ਅਗਰ ਇਹ ਚੀਜ਼ ਆਦੀ ਹੈ ਤਾਂ ਉਹ ਸਾਰੇ ਵਾਸਤੇ ਬਿਹਤਰ ਹੈ, ਆਪਣੀ ਜ਼ਾਤ ਵਾਸਤੇ ਬਿਹਤਰ ਹੈ, ਔਰ ਜਿਤਨਾ ਵੀ ਅਸਾਂ ਇਸ ਪ੍ਰੋਗਰਾਮ ਨੂੰ ਮਤਲਬ ਇਸ ਗੱਲ ਨੂੰ ਅਸਾਂ ਹੋਰ ਲੋਕਾਂ ਤੱਕ ਪਹੁੰਚਦਾ ਹੈ ਉਹਨਾਂ ਦੇ ਵਾਸਤੇ ਬਿਹਤਰ ਹੈ। ਇਸ ਚੀਜ਼ ਵਾਸਤੇ ਕਿ ਅਸਾਂ ਨੇ ਤਾਹਤੀ ਤਦਬੀਰ ਜਿੰਨੀ ਗੌਰਮੈਂਟ ਅਗਰ ਆ ਦੀਏ ਕਿ ਮਾਸਕ ਯੂਜ਼ ਕਰੋ ਜਾਂ ਕੋਈ ਹੋਰ ਚੀਜ਼ ਇਸਤੇਮਾਲ ਕਰੋ, ਮਤਲਬ ਇਹ ਹੁਣ ਕਿ ਠੰਡਾ ਪਾਣੀ ਦਾ ਵੀ ਇਹ ਕਿ ਠੰਡਾ ਪਾਣੀ ਵੀ ਯੂਜ਼ ਨਾ ਕੀਤਾ ਕਰੋ, ਗਰਮ ਯੂਜ਼ ਕੀਤਾ ਕਰੋ। ਉਸਦੀ ਵਜ੍ਹਾ ਇਹ ਹੈ ਕਿ ਬਈ ਠੰਡੇ ਪਾਣੀ ਨਾਲ ਅਸਲ ਇਹ ਚੀਜ਼ ਬਣਦੀ ਹੈ, ਨਜ਼ਲਾ ਬਣਦਾ, ਰੇਸ਼ਾ ਬਣਦਾ, ਉਸ ਤੋਂ ਬਾਅਦ ਇਹ ਅਗਾਂਹ ਅੰਦਰ ਵੇਂਦੀ ਫੇਫੜਾਂ ਤੱਕ ਅਸਰ ਕਰੇਂਦੀ ਹੈ। ਅਤੇ ਇਹ ਚੀਜ਼ ਜਿਹੜੀ ਹੈ ਇਤਿਹਾਤੀ ਤਦਬੀਰ, ਇਸਦਾ ਇਲਾਜ ਹੀ ਵਾਹਿਦ ਜਿਹੜਾ ਤਾਂ ਪਰਹੇਜ਼ ਹੈ, ਇਤਿਹਾਤ ਹੈ, ਇਸਦਾ ਵਾਹਿਦ ਇਲਾਜ ਜਿਹੜਾ ਉਹ ਇਤਿਹਾਤ ਹੈ, ਪਰਹੇਜ਼ ਹੈ। ਔਰ ਉਸ ਤੋਂ ਬਾਅਦ ਰੱਬ ਦੇ ਕੋਲ ਦੁਆ ਮੰਗੋ, ਰੱਬ ਦੇ ਕੋਲ ਦੁਆ ਮੰਗੋ, ਤੌਬਾ ਇਸਤਗਫਾਰ ਕਰੋ, ਅਤੇ ਅੱਲਾਹ ਤਾਲਾ ਅਸਾਂ ਤੋਂ ਇਹ ਮੁਸੀਬਤ ਹਾਜ਼ਰੀ ਨਹੀਂ। ਹਾਂਜੀ, ਇੱਕ ਆਮ ਸ਼ਹਿਰੀ ਸਾਨੂੰ ਮਿਲਣ ਅਸਾਂ ਇਹਨਾਂ ਦੀ ਰਾਏ ਕੀਤੀ, ਤੁਹਾਨੂੰ ਤਾਈਂ ਪਹੁੰਚਾਈਏ। ਅਤੇ ਇਹ ਵਾਕਿਆ ਵੀ ਕਿ ਯਾਨੀ ਕਿ ਕਹਿੰਦੀ ਗੱਲਾਂ 'ਚ ਨਾ ਹੋ ਬਈ ਕੁਝ ਵੀ ਨਹੀਂ, ਅਸਾਂ ਮੁਸਲਮਾਨ ਹਾਂ, ਸਾਡੇ ਇਸ ਯਕੀਨ ਨਹੀਂ ਹੋਣਾ ਚਾਹੀਦਾ, ਬਲਕਿ ਸਾਡਾ ਇਸ ਯਕੀਨ ਹੋਣਾ ਚਾਹੀਦਾ ਕਿ ਵਬਾ ਵਾਲੀਆਂ ਬਿਮਾਰੀਆਂ ਪਹਿਲੇ ਵੀ ਆਉਣੀਆਂ ਅਤੇ ਹੁਣ ਵੀ ਇਹ ਹੈ, ਬਿਲਕੁਲ ਹੀ ਹੈ, ਔਰ ਇਹ ਛੂਹਣ ਨਾਲ ਵੱਧਦੀ ਵੀ ਹੈ। ਅਤੇ ਬਿਹਤਰ ਹੈ ਸਾਰੀ ਤਰਫੋਂ ਹੀ ਤੁਹਾਨੂੰ ਇਹ ਪੈਗਾਮ ਹੈ ਅਤੇ ਜਿਤਨੀ ਇਤਿਹਾਦੀ ਤਦਬੀਰ ਤੁਸੀਂ ਕਰ ਸਕਦੇ ਹੋ ਤੁਸੀਂ ਕਰੋ, ਲਾਜ਼ਮੀ ਕਰੋ, ਆਪਣੇ ਘਰਾਂ ਦੇ ਵਿੱਚ ਉਹਨਾਂ ਨੂੰ ਦੱਸੋ, ਜਾਂ ਤਾਂ ਇਹ ਪੈਗਾਮ ਨਹੀਂ ਪਹੁੰਚਾ ਉਹਨਾਂ 'ਤੇ ਪਹੁੰਚਾਓ। ਘਰਾਂ ਦੇ ਵਿੱਚ ਜਿਹੜੇ ਪੁਰਾਣੇ ਜ਼ਮਾਨੇ 'ਚ ਹੁੰਦੀਆਂ ਧੂਣੀ ਵਾਲਾ ਸਿਸਟਮ, ਅਤੇ ਸਾਰੇ ਤਰਫੋਂ ਇਹ ਕਿ ਉਹਨਾਂ ਧੂਰੀਆਂ ਜਿਤਨੇ ਹਰਮਲ ਵਗੈਰਾ ਜਿਹਦੇ ਚੀਜ਼ ਉਹਨਾਂ ਧੂਣੀਆਂ ਲਾਓ, ਕਿਉਂਕਿ ਇਹ ਬੜੇ ਪਿਆਰੇ ਜਿਹੜੇ ਸਾਰੇ ਬਜ਼ੁਰਗਾਂ ਦੀ ਰਵਾਇਤ ਨਾਲ ਬਹੁਤ ਅੱਛੀਆਂ ਹਨ, ਔਰ ਇਹ ਕੰਨੀਆਂ ਚਾਹੀਦੀਆਂ ਹਰ ਲਿਹਾਜ਼ ਨਾਲ, ਇਸ ਨਾਲ ਕਿਉਂਕਿ ਹਰ ਵਾਇਰਸ ਮਰ ਪੈਂਦਾ ਹੈ। ਅਤੇ ਸਾਡਾ ਇਹ ਪੈਗਾਮ ਬਈ ਇਹਨੂੰ ਜਿਤਨਾ ਸ਼ੇਅਰ ਕਰ ਸਕਦੇ ਹੋ ਤਾਂ ਬਹੁਤ ਮਿਹਰਬਾਨੀ ਤੁਹਾਡੀ, ਇਹਨੂੰ ਅੱਗੇ ਸ਼ੇਅਰ ਕਰੋ। ਅੱਲਾਹ ਹਾਫਿਜ਼।